अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। देश विदेश दे दर्शकां दा मैं हरप्रीत सिंह मखू तहे दिल तो स्वागत करदा हां। दर्शको, तुहाडे अपने पसंदीदा प्रोग्राम गुर की बात विच, जिवें कि आप नू पता है कि गुर की बात प्रोग्राम दे दौरान असी गुरु नानक पातशाह महाराज जी तो लैके एक नवेकला उदम करन दा यतन कीता है, जिहदे विच गुरु नानक पातशाह महाराज जी दा इतिहास कंप्लीट होया, गुरु अंगद देव पातशाह महाराज जी का इतिहास कंप्लीट होया, वखो वखरे बुलारियां की रसना तो तुसी इस सारा इतिहास श्रवण किया, तो गुरु अमरदास पातशाह महाराज जी के इतिहास की जानकारी सिक्ख्यावां सानू दसन दे लई साडे नाल स्टूडियो दे विच हुंदे ने ज्ञानी तरलोचन सिंह जी भमद्दी, कौम के उगे ढाडी। अज भी भमद्दी साहब साडे नाल ने, गल करांगे मेरे पातशाह के पावन इतिहास की सिक्ख्यावां की, उन्होंने चलण की। अज के समय से भी चोट मारन का एक यतन असी जरूर करांगे ताकि इतिहास वो है जो साढ़े अज न बदलन की समर्था रखता है। आओ सब तो पहला भमद्दी साहब का अपने स्टूडियो आने लिए असं स्वागत करते हैं। भमद्दी साहब, वाहिगुरु जी का खालसा, वाहिगुरु जी की फतेह। मखू साहब, मैं अकाल चैनल यूके वाल धनवाद करता हुआ भी धनवाद करदा कि गुरु अमरदास महाराज के महान जीवन विचारन लिए अपने जिन्हें भी दर्शक ने उन्हां तक गुरु साहब का संदेश पहुँचाने वास्ते तुसीं मैनूं इह मौका दिता, मैं तुहाडा एक बार फिर बहुत बहुत धन्यवाद करदा। भमद्दी साहब, जदों असीं गल करदे हां गुरु अमरदास पातशाह महाराज जी के इतिहास की सेवा करदे हां, जिथे असीं गागर का जिक्र करते हैं, फिर उन्हां दी निम्रता भी झलकदी है जी, क्योंकि जदों गुरु अमरदास पातशाह महाराज सेवा करते करते प्रवान चढ़ते हैं, सतगुर एक जिम्मेवारी दे दिंदे ने जिहनूं असीं कह दिंदे हां गुरतागति जी, फिर उन्हां दी जदों बाणी पढ़दे हां जी, ते जिस गुरु ने गागर दे नाल सेवा की उस गुरु की बाणी दे विच गागर शब्द नहीं मिलता जी। कितनी कमाल की गल है कि साढ़े गुरु साहब जो सेवा करते हैं गागर नाल सेवा करते हैं, तो उन्होंने अपनी बाणी दे विच उस गागर का जिक्र तक नहीं किया जी। तो अज असी गुरुद्वारा साहब पखा भी देने तो साडा नाम हुंदा है, असी वाटर कूलर भी देने तो साडा नाम हुंदा है, फिर इतिहास तो साडे विच कितना कु बखरेवा पै चुका है। मखू साहब, आप पहले किसी एपीसोड में ही गल नूं अपने विचार अधीन लिआंदा जी, भी ऐसा जापदा भी असी सारा कुछ ही ना पता नहीं क्यों कुराहे पए जापदे आ जी, ते उस कुराहे पए मना नूं सेध देण वास्ते साडे कोल इक रोल मॉडल आ जी, गुरु ग्रंथ साहिब महाराज दी बाणी जी, जां गुरु साहिब दा इतिहास। तुसीं आरंभता विच शब्द वरते ने भी उस संदर्भ विच असीं वर्तमान समें नूं विचारांगे जी, तो ये चोट करा, तो जे असी गुरु अमरदास महाराज के जीवन पढ़ते हैं ना, उन्होंने भी उस समय उत्ते जिहड़े धार्मिक पखंड सी, धर्म के नाँ ते गुमराह हुए लोग सी, उन्हां नूं जगाउण वास्ते उस समय के जिहड़े धार्मिक रौ रीति उन्हां ते सट मारी जी, तुहानूं इह गल प्रवान करनी पऊ, ते गल हकीकत आ जी। तो वह गल जिहड़ी गुरु नानक साहब ने आरंभी, तो सेवा विचों गुरु अमरदास महाराज इस थान ते प्रवान चढ़दे ने भी, उन्होंने वो लोग जिहड़े कदे खडूर साहब विच जदों जिक्र करांगे आपां अगे जा के तपे दा जिक्र आउंदा जी, हुण धार्मिक तौर ते दो बराबर बराबर एक शक्तियां सानूं दिखण लग जांदियां जी। एक बन्ने वो जिहड़े रब दे भै ते भाव विच रहिंदे ने, उहदे हुक्म विच रहिंदे ने जी, एक बन्दे वो जिहड़े धर्म की वरतों करके अपने आप नूं बहुत वड्डे पैगंबर साबित कर रहे, इउं मन्नदे भी असीं दूजे रब आ जी। ਤੁਹਾਨੂੰ ਅੱਜ ਵਰਤਮਾਨ ਸਮੇਂ ਵਿੱਚ ਵੀ ਇਹ ਗੱਲ ਨਜ਼ਰ ਆਉਂਦੀ ਹੈ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਤਪੇ ਦੀ, ਔਰ ਆਪਣੀ ਗੱਲ ਨੂੰ ਕਲੀਅਰ ਤੁਸੀਂ ਕਰ ਦਿੱਤਾ ਹੈ ਵੀ ਜਿਹਨਾਂ ਨੂੰ ਵਿਖਾਵਾ ਕਰਨ ਦੀ ਆਦਤ ਹੋਵੇ, ਧਰਮ ਵਿੱਚ ਨਾ ਹੋਵੇ, ਤੇ ਉਹ ਲੋਕ ਇਸ ਤਰ੍ਹਾਂ ਦੇ ਲੇਬਲ ਲਾਉਂਦੇ ਨੇ। ਮੇਰੇ ਖਿਆਲ 'ਚ ਸਾਨੂੰ ਜਿਹੜਾ ਸਵਾਲ ਕੀਤਾ ਸੀ ਉਹਦਾ ਜਵਾਬ ਮਿਲ ਚੁੱਕਾ ਹੈ ਜੀ। ਤੁਸੀਂ ਇੱਕ ਨਾਮ ਲਿਆ ਸੀ ਤਪੇ ਦਾ ਜੀ, ਵੀ ਤਪਾ ਤੇ ਗੁਰੂ ਪਾਤਸ਼ਾਹ ਜੀ ਜੀ ਦੋਵੇਂ ਵੱਖੋ ਵੱਖਰੇ ਵਿਚਾਰ ਨੇ ਹਾਂਜੀ, ਇੱਕ ਉਸੇ ਰੱਬ ਦੀ ਰਜ਼ਾ ਦੇ ਵਿੱਚ ਰਹਿ ਰਿਹਾ ਹਾਂਜੀ, ਅਤੇ ਇੱਕ ਉਸੇ ਰੱਬ ਦੇ ਇੰਝ ਕਹਿ ਲਓ ਵੀ ਕਿਤੇ ਬਰਸਾਤ ਦੇ ਨਾਮ ਦੇ ਉੱਪਰ, ਕਿਤੇ ਗੜਿਆਂ ਦੀ ਮਾਰ ਦੇ ਉੱਪਰ ਲੋਕਾਂ ਦਾ ਆਪਣੇ ਵੱਲੋਂ ਪਿਆਰ ਲੈਣਾ ਚਾਹ ਰਿਹਾ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਸਾਡੇ ਗੁਰੂਆਂ ਨੇ ਸਾਨੂੰ ਰੱਬ ਦੀ ਰਜ਼ਾ ਵਿੱਚ ਰਹਿਣਾ ਸਿਖਾਇਆ, ਅਤੇ ਅੱਜ ਅਸੀਂ ਰੱਬ ਦੀ ਰਜ਼ਾ ਦੇ ਵਿੱਚ ਰਹਿ ਰਹੇ ਹਾਂ? ਬਿਲਕੁਲ, ਜਦੋਂ ਅਸੀਂ ਮਖੂ ਸਾਹਿਬ ਉਹ ਗੱਲ ਨੂੰ ਹੈ ਨਾ, ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੀ ਸਿੱਖ ਨੂੰ ਜੀਵਨ ਜਾਚ ਦੱਸੀ ਨਾ ਜੀ, ਜੇ ਅਸੀਂ ਉਹਨਾਂ ਦੀ ਬਾਣੀ ਨੂੰ ਪੜ੍ਹਦੇ ਹਾਂ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਜੀ,
ਉਹ ਕਹਿੰਦੇ ਨੇ ਵੀ ਤੇਰੇ ਹਿੱਸੇ ਵਿੱਚ ਜਿਹੜਾ ਵਰਤਮਾਨ ਸਮੇਂ ਦਾ ਜਿਹੜਾ ਕੰਮ ਆ, ਤੂੰ ਆਪਣਾ ਕੰਮ ਕਿਰਤ ਕਰਨੀ, ਪਰਉਪਕਾਰ ਕਰਨਾ, ਲੋੜਵੰਦਾਂ ਗਰੀਬਾਂ ਦੀ ਮਦਦ ਕਰਨੀ, ਉਸ ਰੱਬ ਨੂੰ ਭੈ ਭਾਉ ਵਿੱਚ ਉਹਦੇ 'ਚ ਰਹਿਣਾ ਜੀ। ਅੱਜ ਦੇ ਯੁੱਗ ਵਿੱਚ ਅਸੀਂ ਕੀ ਕਰਦੇ ਹਾਂ ਜੇ ਅੱਜ ਦੇਖਿਆ ਜਾਏ? ਮੈਨੂੰ ਇੱਕ ਬੜੀ ਵਧੀਆ ਗੱਲ ਲੱਗੀ, ਉਹ ਕਹਿੰਦਾ ਵੀ ਬੰਦਾ ਕੈਮਰੇ ਤੋਂ ਡਰਦਾ, ਬੰਦਾ ਰੱਬ ਤੋਂ ਨਹੀਂ ਡਰਦਾ ਜੀ। ਜਿਹੜਾ ਬੰਦਾ ਰੱਬ ਦੇ ਹੁਕਮ ਨੂੰ ਮੰਨਦਾ, ਉਹ ਕਦੇ ਵੀ ਕੋਈ ਹੰਕਾਰ ਵਾਲੀ ਗੱਲ ਨਹੀਂ ਕਰਦਾ ਜੀ। ਹੁਣ ਤਪੇ ਵਾਲੀ ਗੱਲ ਵਿੱਚੋਂ ਜੀ, ਉਸੇ ਖਡੂਰ ਸਾਹਿਬ ਦੀ ਘਟਨਾ ਜੀ, ਗੁਰੂ ਨਾਨਕ ਦੇਵ ਮਹਾਰਾਜ ਦੇ ਹੁਕਮ ਦੇ ਮੁਤਾਬਕ ਗੁਰੂ ਅੰਗਦ ਦੇ ਮਹਾਰਾਜ ਖਡੂਰ ਸਾਹਿਬ ਖਡੂਰ ਆ ਗਏ ਅਤੇ ਉਹਦਾ ਨਾਂ ਖਡੂਰ ਸਾਹਿਬ ਸੰਗਤਾਂ ਨੇ ਸਤਿਕਾਰ ਵਜੋਂ ਪ੍ਰਵਾਨ ਹੋ ਗਿਆ। ਉਹ ਕੇਂਦਰ ਬਣ ਗਿਆ ਸਿੱਖੀ ਦਾ ਜੀ, ਸਿੱਖੀ ਆਪਣੇ ਕੇਂਦਰ ਬਦਲਦੀ ਰਹੀ ਆ। ਜਦੋਂ ਅਸੀਂ ਗੁਰੂ ਅਮਰਦਾਸ ਮਹਾਰਾਜ ਦੇ ਗੁਰੂ ਕਾਲ ਵਿੱਚ ਆਵਾਂਗੇ, ਉੱਥੇ ਫਿਰ ਇਹਨੇ ਕੇਂਦਰ ਨੇ ਗੋਇੰਦਵਾਲ ਬਣ ਜਾਣਾ ਜੀ। ਖੈਰ ਆਪਾਂ ਖਡੂਰ ਸਾਹਿਬ ਦਾ ਜ਼ਿਕਰ ਕਰਦੇ ਸੀ। ਹੁਣ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਗੁਰੂ ਦੇ ਸਿਧਾਂਤ ਨੂੰ ਪ੍ਰਚਾਰਦੇ ਨੇ, ਸਿੱਖ ਸੰਗਤਾਂ ਉਹਨਾਂ ਵੱਲ ਪ੍ਰੇਰਿਤ ਹੋ ਕੇ ਆਉਂਦੀਆਂ ਨੇ, ਅਤੇ ਇਹ ਗੱਲ ਤਪੇ ਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਤਪਾ ਸਾਰੀਆਂ ਰਿੱਧੀਆਂ ਸਿੱਧੀਆਂ ਆਪਣੇ ਨਾਲ ਜੋੜ ਕੇ ਬੈਠਾ ਜੀ। ਗੱਲ ਤਪੇ ਦੀ ਨਹੀਂ, ਗੱਲ ਤਾਂ ਅੱਜ ਵੀ ਤੁਸੀਂ ਲੋਕਾਂ ਨੂੰ ਵੇਖੋ ਵੀ ਅੱਜ ਸਿੱਖ ਬਾਣੇ ਵਿੱਚ ਵੀ ਕੀ ਉਹ ਲੋਕ ਆਪਣੇ ਨਾਲ ਰਿੱਧੀਆਂ ਸਿੱਧੀਆਂ ਨਹੀਂ ਜੋੜ ਕੇ ਬੈਠੇ ਜੀ। ਅੱਜ ਡੇਰਾਵਾਦ ਦੀ ਗੱਲ ਚੱਲਦੀ ਆ, ਅੱਜ ਅਖੌਤੀ ਡੇਰਾਵਾਦ ਦੀ ਗੱਲ ਚੱਲਦੀ ਆ, ਲੇਕਿਨ ਹੋ ਕੀ ਰਿਹਾ ਅਸਲ ਵਿੱਚ? ਮਨੁੱਖ ਜਦੋਂ ਆਪਣੇ ਆਪ ਨੂੰ ਰੱਬ ਬਣਾ ਕੇ ਪੇਸ਼ ਕਰਦਾ ਜੀ, ਮਨੁੱਖ ਦੇ ਬਸ ਵਿੱਚ ਕੀ ਆ? ਬਸ ਵਿੱਚ ਕੁਝ ਨਹੀਂ ਨਾ, ਫਿਰ ਉਹ ਦਾਅਵੇ ਕਾਹਦੇ ਕਰਦਾ? ਤਪਾ ਜਿਹੜਾ ਉਹ ਇਹ ਲੋਕਾਂ ਨੂੰ ਦੱਸ ਰਿਹਾ ਖਡੂਰਦਿਆਂ ਨੂੰ ਵੀ ਤੁਸੀਂ ਮੇਰੇ ਕਰਕੇ ਜੀ, ਵੀ ਕੁਦਰਤੀ ਸ਼ਕਤੀ ਆ ਮੇਰੇ ਹੱਥ, ਮੈਂ ਨਾ ਹੋਵਾਂ ਤਾਂ ਤੁਹਾਡੀ ਕੋਈ ਹੋਂਦ ਨਹੀਂ। ਪਰ ਇਹਦਾ ਕਾਰਨ ਇਹ ਵੀ ਹੋ ਸਕਦਾ ਕਿ ਈਰਖਾ, ਈਰਖਾ ਤਾਂ ਹੈ ਹੀ, ਅਤੇ ਧਰਮ ਦੀ ਦੁਨੀਆ ਦੇ ਵਿੱਚ ਈਰਖਾ ਸਾੜਾ, ਇਹਦਾ ਕੀ ਕਾਰਨ ਹੋ ਸਕਦਾ? ਧਰਮ ਦੀ ਦੁਨੀਆ ਵਿੱਚ ਤਾਂ ਈਰਖਾ ਆਮ ਬੰਦਿਆਂ ਦੇ ਮੁਕਾਬਲੇ ਵੀ ਜ਼ਿਆਦੇ ਆ। ਅੱਛਾ, ਧਰਮ ਦੀ ਦੁਨੀਆ ਵਿੱਚ ਈਰਖਾ? ਅਤੇ ਜੇ ਮੈਂ ਸਾਡੇ ਢਾਡੀ ਕਲਾ 'ਚ ਗਿਆਨੀ ਦਿਆਲ ਸਿੰਘ ਦਲਵਰ ਲਾਈਨਾਂ ਬੋਲਿਆ ਕਰਦੇ ਸੀ ਬੜੀਆਂ ਕਮਾਲ ਦੀਆਂ, ਅਤੇ ਉਰਦੂ ਦੀਆਂ ਲਾਈਨਾਂ ਸੀ ਉਹ, ਮੈਂ ਫਿਰ ਪੜ੍ਹਿਆ ਨਹੀਂ ਹੋਇਆ, ਮੇਰਾ ਉਚਾਰਨ ਕਿਤੇ ਹੋ ਸਕਦਾ ਦਰਸ਼ਕਾਂ ਨੂੰ ਉਪਰਾ ਲੱਗੇ ਜੀ, ਉਹਦੀ ਗਲਤੀ ਦੀ ਮਾਫ਼ੀ ਮੰਗਦਾ ਹੋਇਆ। ਲਾਈਨਾਂ ਬੜੀਆਂ ਕਮਾਲ ਦੀਆਂ ਨੇ ਅਤੇ ਉਹਨਾਂ ਦਾ ਅਰਥ ਬੜਾ ਵਧੀਆ ਜੀ। ਉਹ ਕਹਿੰਦਾ ਸੀ ਵੀ ਰਾਮ ਬਾਲੋਂ ਕੋ ਇਸਲਾਮ ਸੇ ਬੂ ਆਤੀ ਹੈ ਜੀ। ਜੇ ਹੁਣ ਇਹਨੂੰ ਪ੍ਰਮਾਣ ਲੈਣਾ ਹੋਵੇ, ਕਿੰਨੇ ਸਾਲ ਹੋ ਗਏ ਬਾਬਰੀ ਮਸਜਿਦ ਦਾ ਅਤੇ ਰਾਮ ਮੰਦਿਰ ਦਾ ਝਗੜਾ ਹੁੰਦਾ, ਰੱਬ ਤਾਂ ਇੱਕੋ ਹੀ ਆ ਨਾ, ਕਿਸੇ ਧਰਮ ਨੇ ਨਹੀਂ ਆਖਿਆ ਰੱਬ ਦੋ ਨੇ ਜੀ। ਲੇਕਿਨ ਇੱਕ ਧਰਮ ਨੂੰ ਮੰਨਣ ਵਾਲਾ ਦੂਜੇ ਧਰਮ ਦੇ ਰੱਬ ਨੂੰ ਰੱਬ ਨਹੀਂ ਮੰਨਦਾ ਜੀ। ਰਾਮ ਬਾਲੋਂ ਕੋ ਇਸਲਾਮ ਸੇ ਬੂ ਆਤੀ ਹੈ, ਅਹਿਲੇ ਇਸਲਾਮ ਕੋ ਭਗਵਾਨ ਸੇ ਬੂ ਆਤੀ ਹੈ ਜੀ। ਕਿਸ ਕੋ ਫੁਰਸਤ ਹੈ ਕਰੇ ਖਿਦਮਤ ਇਨਸਾਨ, ਜਬ ਇਨਸਾਨ ਕੋ ਇਨਸਾਨ ਸੇ ਬੂ ਆਤੀ ਹੈ। ਬੰਦਾ ਬੰਦੇ ਨੂੰ ਨਫ਼ਰਤ ਕਰ ਜੀ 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 ਜੀ। ਅੱਜ ਸਿੱਖ ਸਿੱਖ ਨੂੰ ਨਫ਼ਰਤ ਕਰਦਾ ਜੀ, ਕਿਸੇ ਦੀ ਗੱਲ ਛੱਡੋ, ਕੀ ਸਿੱਖ ਸਿੱਖ ਨੂੰ ਨਫ਼ਰਤ ਨਹੀਂ ਕਰਦਾ ਜੀ? ਸਿੱਖਾਂ ਦੀ ਤਰਾਸਦੀ ਆ ਬੜੀ ਕੌੜੀ, ਵੀ ਇਹ ਦਸਤਾਰ ਦਾ ਮੁਕੱਦਮਾ ਬਹੁਤ ਉੱਚੀ ਥਾਂ ਤੱਕ ਲੜਿਆ ਇਹਨਾਂ ਨੇ ਯੂਰਪ ਦੇ ਵਿੱਚ, ਵੀ ਸਾਡੇ ਬੱਚਿਆਂ ਨੂੰ ਦਸਤਾਰ ਸਜਾ ਕੇ ਸਕੂਲ ਵਿੱਚ ਪੜ੍ਹਨ ਦੀ ਆਗਿਆ ਹੋਣੀ ਚਾਹੀਦੀ ਹੈ, ਦਸਤਾਰ ਸਾਡੀ ਆਈਡੈਂਟੀ ਆ, ਔਰ ਬਿਲਕੁਲ ਇਹ ਆਈਡੈਂਟੀ, ਇੱਥੇ ਤੱਕ ਮੁਕੱਦਮਾ ਅਸੀਂ ਲੜਿਆ। ਲੇਕਿਨ ਸਿੱਖ ਜਦੋਂ ਗੁਰਦੁਆਰੇ 'ਚ ਲੜਦੇ ਨੇ ਤਾਂ ਸਭ ਤੋਂ ਪਹਿਲਾਂ ਹੱਥ ਪੱਗ ਨੂੰ ਹੀ ਪਾਉਂਦੇ ਨੇ ਜੀ, ਉਹ ਆਪ ਦੂਜੇ ਦੀ ਪੱਗ ਲਾਉਂਦੇ ਨੇ ਅਤੇ ਪੱਗ ਲਾ ਕੇ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਪੱਗ ਲਾ, ਮੈਂ ਫਲਾਣੇ ਦੀ ਪੱਗ ਲਾਈ ਹੈ। ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਗਿਆ, ਇੱਥੇ ਤੱਕ। ਮੈਂ ਪੋਲੀਟੀਕਲ ਐਂਗਲ ਤੋਂ ਨਹੀਂ ਇਹ ਸ਼ਬਦ ਬੋਲਦਾ, ਮੈਂ ਗੱਲ ਆਪਣੀ ਗੱਲ ਚੱਲਦੀ ਸੀ ਤਪੇ ਦੀ ਈਰਖਾ ਜੀ। ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਨੂੰ ਇਸ ਗੱਲ 'ਚੋਂ ਪੜ੍ਹੋ, ਗੁਰੂ ਅਮਰਦਾਸ ਮਹਾਰਾਜ ਜਾਣਗੇ ਵੀ ਗੁਰੂ ਅੰਗਦ ਦੇ ਮਹਾਰਾਜ ਕੀ ਨੇ ਜੀ, ਕਿਉਂਕਿ ਉਸ ਸ਼ਬਦ ਦਾ ਅਸਰ ਜਿੱਥੋਂ ਆਪਾਂ ਗੱਲ ਤੋਰੀ ਸੀ, ਉਹਨਾਂ ਨੂੰ ਸੋਝੀ ਆ ਗਈ ਵੀ ਅਸਲੀਅਤ ਕੀ ਆ। ਲੇਕਿਨ ਦੂਜੇ ਬੰਨੇ ਜਿਹੜੇ ਪੇਂਡੂ ਨੇ ਪਿੰਡ ਵਾਲੇ, ਉਹ ਤਪੇ ਦੀਆਂ ਕਰਾਮਾਤਾਂ ਨਾਲ ਸਰਾਪ ਅਤੇ ਬਰ ਜੀ, ਅੱਜ ਵੀ ਸਿੱਖੀ ਇਹਦੇ ਨਾਲ ਜੁੜੀ ਹੋਈ ਹੈ, ਨਿਕਲੇ ਨਹੀਂ ਬਾਰੇ ਨਾ ਚੀਜ਼ਾਂ, ਇਹ ਚਾਰ ਚੀਜ਼ਾਂ ਵਰ, ਸਰਾਪ, ਸੌਂ ਅਤੇ ਸੁੱਖ ਜੀ। ਸੁੱਖਾਂ ਸੁੱਖਣ ਦੀ ਗੱਲ ਅੱਜ ਸਾਡੇ ਵਿੱਚ ਆਮ ਪ੍ਰਚਲਿਤ ਆ, ਮੈਂ ਸੁੱਖ ਸੁੱਖੀ ਸੀ, ਆਪਾਂ ਘਰਾਂ ਦੇ ਪ੍ਰੋਗਰਾਮਾਂ 'ਤੇ ਜਾਂਦੇ ਹਾਂ, ਮੈਂ ਸੁੱਖ ਸੁੱਖੀ ਸੀ, ਸੁੱਖ ਕੀ ਆ? ਸੌਂ ਜੀ, ਸਿੱਖ ਦਾ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਸੌਂ ਖਾਣ ਦੀ ਕੀ ਲੋੜ ਆ? ਵਰ ਅਤੇ ਸਰਾਪ ਇਹਨੂੰ ਜਦੋਂ ਸਿੱਖੀ ਦੇ ਸਿਧਾਂਤ ਵਿੱਚ ਰੱਖ ਕੇ ਵੇਖੋਗੇ ਕਿਤੇ ਨਹੀਂ ਜੀ। ਸਹਿਜ ਬਚਨ ਜੀ, ਸੁਭਾਵਿਕ ਬਚਨ, ਕਿਉਂਕਿ ਜੋ ਇਤਨੀ ਪਵਿੱਤਰ ਆਤਮਾ ਦਾ ਮਾਲਕ ਕਮਾਇਆ ਹੋਇਆ ਸ਼ਬਦ, ਉਹ ਸਮਝਦਾ ਇਸ ਗੱਲ ਨੂੰ, ਸੁਭਾਵਿਕ ਬਚਨ ਕਰਦਾ,
ਕਿਉਂਕਿ ਜ਼ਿੰਦਗੀ ਨੂੰ ਜਾਣ ਚੁੱਕਿਆ ਜੀ ਅਖੌਤੀ ਤੌਰ 'ਤੇ, ਕਿਉਂਕਿ ਧਰਮ ਦੇ ਨਾਂ 'ਤੇ ਬੰਦਾ ਸਭ ਤੋਂ ਜ਼ਿਆਦਾ ਗੁੰਮਰਾਹ ਹੁੰਦਾ, ਬੰਦਾ ਧਰਮ ਦੇ ਨਾਂ 'ਤੇ ਲੁੱਟਿਆ ਵੀ ਸਭ ਤੋਂ ਜ਼ਿਆਦਾ ਜਾਂਦਾ ਅਤੇ ਬੰਦਾ ਮੁਕਾਮ 'ਤੇ ਵੀ ਧਰਮ ਦੇ ਮਾਧਿਅਮ ਰਾਹੀਂ ਪਹੁੰਚਦਾ ਜੀ। ਤਪਾ ਜਿਹੜਾ ਉਹ ਗੁਰੂ ਅੰਗਦ ਦੇ ਮਹਾਰਾਜ ਨੂੰ ਈਰਖਾ ਕਰਦਾ, ਇਤਫਾਕ ਬਸ ਮੀਂਹ ਨਹੀਂ ਪੈਂਦਾ ਜੀ, ਉਹ ਕਹਿੰਦਾ ਵੀ ਮੈਂ ਕਿਵੇਂ ਮੀਂਹ ਪੈਣ ਦੇ, ਤੁਸੀਂ ਤਾਂ ਗ੍ਰਿਸ਼ਤੀਆਂ ਨੂੰ ਪੂਜਦੇ ਹੋ, ਗ੍ਰਿਸ਼ਤੀ ਵੀ ਕਿਤੇ ਗੁਰੂ ਹੁੰਦੇ ਨੇ, ਉਹ ਇਹ ਪ੍ਰਚਾਰ ਕਰਦਾ ਵੀ ਤੁਸੀਂ ਤਾਂ ਗੁਰੂ ਅੰਗਦ ਦੇ ਮਹਾਰਾਜ ਨੂੰ ਮੱਥੇ ਟੇਕਦੇ ਹੋ, ਮੈਂ ਨਹੀਂ ਮੀਂਹ ਪੈਣ ਦਿੰਦਾ ਵੀ ਮੈਂ ਵੀ ਮੰਨਤਾ ਵੀ ਇਹ ਮੀਂਹ ਹੈ ਹੀ ਮੇਰੇ ਰੱਬ ਨੂੰ ਆਪਣੀ ਮੁੱਠੀ 'ਚ ਲੈਣਾ, ਹੁਣ ਇਹ ਗੱਲ ਤਵੇ ਨਾਲ ਇਹਨੂੰ ਤਵੇ ਨਾਲ ਨਾ ਜੋੜ ਕੇ ਵੇਖੋ, ਤੁਸੀਂ ਅੱਜ ਸਾਡੇ ਖੇਤਰ ਵਿੱਚ ਵੇਖੋ ਵੀ ਕਿੰਨੇ ਰੱਬ ਤੁਰੇ ਫਿਰਦੇ, ਪਰਮਾਤਮਾ ਸਾਨੂੰ ਸਮਤ ਦੇਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਸ਼ਬਦ ਦੀ ਰੋਸ਼ਨੀ ਵਿੱਚ ਜਦੋਂ ਇਹਨਾਂ ਗੱਲਾਂ ਨੂੰ ਸਮਝਣਾ, ਬਹੁਤ ਗੁਰਸਿੱਖ ਨੇ ਜਿਹੜੇ ਬਹੁਤ ਸੇਵਾ ਕਰਦੇ ਨੇ, ਬਹੁਤ ਕਮਾਲ। ਮੈਂ ਉਹਨਾਂ ਬੰਦਿਆਂ ਵਿੱਚੋਂ ਨਹੀਂ ਜਿਹੜੇ ਨੈਗੇਟਿਵ ਸੋਚ ਦੇ ਮਾਲਕ ਨੇ, ਮੈਂ ਪੋਜ਼ੀਟਿਵ ਸੋਚ ਲੈ ਕੇ ਸਮਝ ਸਕਦਾ ਵੀ ਪੋਜ਼ੀਟਿਵ ਚੰਗਾ ਕੀ ਆ, ਜੇ ਦੁਸ਼ਮਣ ਵੀ ਚੰਗਾ ਕਰਦਾ ਉਹਨੂੰ ਐਪਰੀਸ਼ੀਏਟ ਕਰ। ਅਸੀਂ ਧੜੇਬੰਦੀ 'ਚ ਪੈ ਗਏ, ਅਸੀਂ ਧਰਮ ਨਾਲੋਂ ਧੜੇ ਨੂੰ ਪਹਿਲ ਦਿੰਦੇ ਹਾਂ, ਸਾਡਾ ਬੰਦਾ ਗਲਤ ਵੀ ਕਰਦਾ, ਅਸੀਂ ਕਹਿੰਦੇ ਨਹੀਂ ਯਾਰ ਵੋਟਾਂ ਨੇ, ਸਾਡਾ ਸਾਰਾ ਧਰਮ ਵਿਗਾੜ ਹੀ ਵੋਟਾਂ ਨੇ ਦਿੱਤਾ ਜੀ। ਗੱਲ ਆਪਣੇ ਵਿਸ਼ੇ ਤੋਂ ਹਟ ਗਈਆਂ ਲੇਕਿਨ ਹਕੀਕਤ ਨਾਲ ਜੁੜੀ ਹੈ ਅਤੇ ਦਰਸ਼ਕਾਂ ਨੂੰ ਪਸੰਦ ਆਊਗੀ। ਸਿੱਖ ਧਰਮ ਦੇ ਵਿੱਚ ਗੁਣਾਤਮਕ ਪੱਖ ਸੀ, ਗਿਣਾਤਮਕ ਨਹੀਂ ਸੀ। ਕੀ ਬਾਤ ਹੈ, ਗੁਣਾਤਮਕ, ਗੁਣਾਂ ਵਾਲੇ ਨੂੰ ਹੀ ਉੱਚੇ ਅਹੁਦੇ 'ਤੇ ਜਾਣਾ। ਆਪਾਂ ਸਰੋਪਾਓ ਦੀ ਗੱਲ ਕੀਤੀ ਹੈ, ਗੁਣਾਂ ਵਾਲੇ ਜੀ, ਗਿਣਤੀ ਵਾਲੇ ਨੂੰ ਨਹੀਂ। ਅੱਜ ਅਸੀਂ ਮਰ ਕਿੱਥੋਂ ਗਏ ਜਿਹਦੇ ਨਾਲ ਗਿਣਤੀ ਜਾ ਰਿਹਾ, ਗਿਣਤੀ ਵਾਲਿਆਂ ਨੂੰ ਤੁਸੀਂ ਖਰੀਦ ਸਕਦੇ ਹੋ, ਗਿਣਤੀ ਵਾਲਿਆਂ ਨੂੰ ਤੁਸੀਂ ਖਰੀਦ ਸਕਦੇ ਹੋ, ਲੇਕਿਨ ਧਰਮ ਦੇ ਵਿੱਚ ਕਿਤੇ ਗਿਣਤੀ ਦੀ ਗੱਲ ਨਹੀਂ ਸੀ, ਇਹਦੇ ਵਿੱਚ ਤਾਂ ਬੜੀ ਥੋੜ੍ਹੇ ਬੰਦੇ ਪ੍ਰਵਾਨ ਚੜ੍ਹੇ ਜੀ। ਆਪਾਂ ਆਪਣੇ ਵਿਸ਼ੇ ਵੱਲ ਪਰਤੀਏ, ਕੁਦਰਤੀ ਗੱਲਾਂ ਚੱਲੀਆਂ ਵਰਤੇ ਸ਼ਰਾਬ ਦੀਆਂ, ਅਤੇ ਉਹ ਤਬਾ ਈਰਖਾ ਗੁਰੂ ਅੰਗਦ ਦੇ ਮਹਾਰਾਜ ਨਾਲ ਕਰਦਾ, ਅਤੇ ਨੌਬਤ ਇੱਥੋਂ ਤੱਕ ਆ ਜਾਂਦੀ ਆ, ਉਹ ਕਹਿੰਦਾ ਵੀ ਪਿੰਡ 'ਚ ਮੀਂਹ ਨਹੀਂ ਪੈਣਾ, ਭੁੱਖੇ ਮਰ ਜਾਓ। ਹਾਂ, ਮੀਂਹ ਪਊਗਾ, ਪਹਿਲਾਂ ਗੁਰੂ ਅੰਗਦ ਦੇ ਮਹਾਰਾਜ ਨੂੰ ਕਰ ਦਿਓ ਨਗਰ ਦੇ ਵਿੱਚੋਂ, ਹਾਂ ਖਡੂਰ 'ਚੋਂ ਕੱਢ ਦਿਓ। ਹੁਣ ਦੂਜੇ ਬੰਨੇ ਵੇਖੋ, ਇੱਕ ਬੰਨੇ ਦਾਅਵਾ ਕਰਨ, ਦੂਜੇ ਬੰਨੇ ਗੁਰੂ ਅੰਗਦ ਦੇ ਮਹਾਰਾਜ ਕੀ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ ਤਾਂ ਉਹਦੀ ਰਾਜਾ 'ਚ ਰਾਜੀ ਹਾਂ, ਜੇ ਸਾਡੇ ਜਾਣ ਨਾਲ ਪਿੰਡ ਵਾਲੇ ਹੋ ਤੁਸੀਂ ਸੁਖੀ ਹੁੰਦੇ, ਅਸੀਂ ਚਲੇ ਜਾਂਦੇ। ਕੀ ਬਾਤ ਹੈ, ਇਸ ਮੁਕਾਮ 'ਤੇ ਹਰ ਬੰਦਾ ਥੋੜ੍ਹੀ, ਇਹ ਗੁਰੂ ਨਾਨਕ ਦੀ ਸਿੱਖੀ ਆ, ਗੁਰੂ ਨਾਨਕ ਦਾ ਘਰ ਆ, ਗੁਰੂ ਨਾਨਕ ਦੀ ਜੋਤ ਆ। ਦੇਖੋ, ਪਿੰਡ ਵਾਲਿਆਂ ਦਾ ਭਲਾ ਹੋਣਾ ਚਾਹੀਦਾ, ਅਸੀਂ ਚਲੇ ਜਾਂਦੇ ਹਾਂ, ਕੋਈ ਦਾਅਵਾ ਹੀ ਨਹੀਂ। ਹੁਣ ਜਦੋਂ ਉਹ ਚਲੇ ਜਾਂਦੇ ਨੇ, ਮੀਂਹ ਤਾਂ ਫਿਰ ਕਿਉਂਕਿ ਤਵੇ ਦੇ ਵਸੇ ਨਹੀਂ, ਮੀਂਹ ਕਿੱਥੋਂ ਪੈਣਾ ਜੀ। ਲੋਕ ਕਹਿੰਦੇ ਨੇ ਵੀ ਪੁਆ ਮੀਂਹ, ਹੁਣ ਪੁਆਵੇ ਤਾਂ ਉਹਦੇ ਵਿੱਚ ਜੇ ਸ਼ਕਤੀ ਹੋਵੇ। ਹੁਣ ਸਾਨੂੰ ਇਹ ਗੱਲ ਇਹਦੇ ਵਿੱਚ ਇਹ ਸਮਝਣੀ ਚਾਹੀਦੀ ਵੀ ਜਿਹੜੇ ਬੰਦੇ ਦਾਅਵਾ ਕਰਦੇ ਨੇ ਉਹਨਾਂ ਦੇ ਵੱਸ ਵਿੱਚ ਕੁਛ ਨਹੀਂ ਜੀ। ਜੀ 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 ਇਹ ਸੋਝੀ ਉਹਨੂੰ। ਹੁਣ ਜਦੋਂ ਗੁਰੂ ਅਮਰਦਾਸ ਮਹਾਰਾਜ, ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ ਵੀ ਗੁਰੂ ਅੰਗਦ ਦੇ ਮਹਾਰਾਜ ਨੂੰ ਪਿੰਡ ਵਾਲਿਆਂ ਨੇ ਕਹਿ ਤਾ ਜੀ, ਅਤੇ ਗੁਰੂ ਅਮਰਦਾਸ ਮਹਾਰਾਜ ਉੱਥੇ ਆਉਂਦੇ ਨੇ, ਉਦੋਂ ਗੁਰੂ ਨਹੀਂ ਬਣੇ ਜੀ, ਲੇਕਿਨ ਸਮਝ ਚੁੱਕੇ ਨੇ। ਉਹ ਪਿੰਡ ਵਾਲਿਆਂ ਨੂੰ ਕਹਿੰਦੇ ਭੋਲਿਓ, ਤੁਸੀਂ ਗੁੰਮਰਾਹ ਹੋ ਗਏ। ਗੁਰੂ ਕੀ ਕਰਦਾ, ਗੁੰਮਰਾਹ ਹੋਏ ਲੋਕਾਂ ਨੂੰ ਸਿੱਧੇ ਰਸਤੇ 'ਤੇ ਲਿਆ, ਭੋਲੇ ਮਾਰਗ ਜਿਹਨੇ ਬਤਾਇਆ ਐਸਾ ਗੁਰਬਟ ਪਾ ਗਿਆ। ਉਹ ਜਿਹੜਾ ਸਾਨੂੰ ਸਿੱਧੇ ਰਸਤੇ 'ਤੇ ਲੈ ਕੇ ਨਹੀਂ ਆਉਂਦਾ, ਉਹ ਤਾਂ ਗੁਰੂ ਹੈ ਹੀ ਨਹੀਂ। ਹਾਲਾਂਕਿ ਉਹ ਸਿੱਖ ਨੇ। ਇੱਥੇ ਮੈਂ ਤੁਹਾਡੀ ਗੱਲ ਰੋਕਣ ਲੱਗਾ ਵਾਂ, ਅਸੀਂ ਜਦੋਂ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਕਰਦੇ ਹਾਂ ਅਤੇ ਅਸੀਂ ਗਾਗਰ ਨਹੀਂ ਕਦੀ ਲੈਣ ਦਿੱਤੀ ਜੀ, ਜੇ ਗੁਰੂ ਰਾਮਦਾਸ ਜੀ ਦੀ ਗੱਲ ਕਰਦੇ ਅਸੀਂ ਟੋਕਰੀ ਨਹੀਂ ਲੈਣ ਦਿੱਤੀ ਜੀ, ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਦੱਸਿਆ ਵੀ ਗੁੰਮਰਾਹ ਹੋਏ ਲੋਕਾਂ ਨੂੰ ਇੱਕ ਸੇਧ ਦਿੰਦੇ ਨੇ ਜੀ ਗੁਰੂ ਅਮਰਦਾਸ, ਹੈ ਨਾ, ਕਿੰਨਾ ਗਿਆਨ ਗੁਰੂ ਦੇ ਕੋਲੋਂ ਲੈ ਲਿਆ, ਜਿਹੜਾ ਅੱਗੇ ਵੰਡਣ ਦੀ ਸਮਰੱਥਾ ਰੱਖਦੇ ਨੇ। ਪਰ ਸਾਡੇ ਵਿੱਚ ਆਹ ਚੀਜ਼ਾਂ ਨਹੀਂ ਪ੍ਰਚਾਰੀਆਂ ਜਾਂਦੀਆਂ, ਇਹਨੂੰ ਵੀ ਇੱਕ ਕਰਾਮਾਤ ਨਾਲ ਜੋੜ ਦਿੱਤਾ ਜਾਂਦਾ ਹੈ। ਉਹੀ ਗੱਲ ਹੋ ਗਈ ਨਾ ਜਿਹੜੀ ਆਪਾਂ ਪਹਿਲਾਂ ਉਹਨੂੰ ਵਿਚਾਰ ਕੇ ਆਇਆ, ਅਸੀਂ ਗੁਰੂ ਦੇ ਸਿਧਾਂਤ ਨੂੰ ਜੀਵਨ ਵਿੱਚੋਂ ਜਿਹੜੀ ਫਿਲੋਸਫੀ ਸੀ ਨਾ ਜੀ, ਇੱਕ ਸ਼ਬਦਾਂ ਦੀ ਇਕੱਤਰਤਾ ਜੀ ਸਾਖੀ, ਇੱਕ ਉਹਦੇ ਵਿੱਚ ਫਿਲੋਸਫੀ ਜੀ। ਸਿੱਖ ਧਰਮ ਦਾ ਇੱਕ ਪੱਖ ਆ ਜਿਹੜਾ ਉਹ ਫਿਲੋਸਫੀ ਵੀ ਆ ਜੀ। ਗੁਰਬਾਣੀ ਨੂੰ ਸਮਝਣ ਵਾਸਤੇ ਤੁਹਾਨੂੰ ਉਸ ਫਿਲੋਸਫੀ ਨੂੰ ਵੀ ਸਮਝਣਾ ਪਊਗਾ, ਸ਼ਬਦੀ ਅਰਥ ਜੀ, ਜਿਹਨੂੰ ਅਸੀਂ ਭਾਵ ਅਰਥ ਕਹਿੰਦੇ ਹਾਂ। ਭਾਵ ਅਰਥ ਕੀ ਆ, ਅਸਲ 'ਚ ਫਿਲੋਸਫੀ ਆ ਜੀ ਜੀ ਜੀ। ਸ਼ਬਦੀ ਅਰਥ ਕਿਸ ਸੰਦਰਭ ਵਿੱਚ ਕੀਤੇ ਗਏ, ਅਤੇ ਜਿੰਨਾ ਚਿਰ ਤੁਸੀਂ ਉਹਦੇ ਭਾਵ ਅਰਥ ਨੂੰ ਨਹੀਂ ਕਈ ਮਤਲਬ ਇਸ ਤਰ੍ਹਾਂ ਦੇ ਸ਼ਬਦ ਜਦੋਂ ਤੁਸੀਂ ਗੁਰਬਾਣੀ ਵਿੱਚ ਇਸ ਨੂੰ ਆਪਾਂ ਲੈ ਕੇ ਆਵਾਂਗੇ ਤਾਂ ਉਹ ਸਰੀਰ ਵਾਸਤੇ ਕਿਹੜਾ ਸ਼ਬਦ ਵਰਤਣਾ, ਜਿਹੜੀ ਮਾਨਵਤਾ ਵਾਸਤੇ ਇਹਨੂੰ ਇਹਦੀ ਭਲਾਈ ਵਾਸਤੇ, ਉਹ ਗੱਲ ਸਿੱਖ ਇੱਥੇ ਆ ਕੇ ਮਾਰ ਖਾ ਗਏ।
ਸਿੱਖ ਉਸ ਗੱਲ ਨੂੰ ਮੱਥਾ ਟੇਕਣ ਤੱਕ ਤਾਂ ਜੁੜ ਗਏ, ਉਸ ਫਿਲੋਸਫੀ ਨੂੰ ਨਾ ਸਮਝ ਸਕੇ। ਜਦੋਂ ਅਸੀਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਅਮਰਦਾਸ ਮਹਾਰਾਜ ਦੀ ਰਚਨਾ, ਅਤੇ ਕਿੱਥੇ ਕੰਨਾਂ ਦੀ ਗੱਲ ਕਰਦੇ ਨੇ, ਨੇਤਰਾਂ ਦੀ ਗੱਲ ਕਰਦੇ ਨੇ, ਕਿੰਨੀਆਂ ਗਜ਼ਬ ਦੀਆਂ ਵਿਚਾਰਾਂ ਨੇ। ਤੁਸੀਂ ਇੱਕ ਇੱਕ ਪੌੜੀ ਵਿੱਚ, ਪਰ ਇਤਿਹਾਸ ਦੇ ਵਿੱਚ ਅਸੀਂ ਇੱਕੋ ਪੱਖ ਉਹਨਾਂ ਦੇ ਸਿਰ ਦੇ ਵਿੱਚ ਕਿਰਮ ਤੱਕ ਪਾ ਛੱਡੇ ਨੇ, ਕਿੰਨੀ ਸ਼ਰਮ ਵਾਲੀ ਗੱਲ ਹੈ। ਉਹ ਗੱਲ ਜੇ ਸਰਵਣਾਂ ਦੀ ਗੱਲ ਕਰਦੇ ਵੀ ਤੁਹਾਡਾ ਕੰਮ ਕੀ ਆ, ਅੱਜ ਅਸੀਂ ਨਿੰਦਿਆ ਸੁਣ ਕੇ ਜ਼ਿਆਦਾ ਖੁਸ਼ ਹੁੰਦੇ ਹਾਂ, ਸਾਨੂੰ ਜਦੋਂ ਦੂਜੇ ਬੰਦੇ ਦੀ ਨਿੰਦਿਆ, ਸਾਨੂੰ ਜੇ ਚੰਗੀ ਗੱਲ ਹੋਵੇ ਅਸੀਂ ਉੱਠ ਕੇ ਚਲੇ ਜਾਂਦੇ ਹਾਂ। ਕਾਰਨ ਕੀ ਹੈ ਜੇ ਅੱਜ ਦੀ ਇਹਨੂੰ ਫਿਲੋਸਫੀ ਵਿੱਚ ਵੇਖਣਾ, ਆਪਾਂ ਗੁਰਦੁਆਰਾ ਸਾਹਿਬ ਵਿੱਚ ਪ੍ਰਚਾਰ ਕਰਦੇ ਹਾਂ, ਜਿਹੜਾ ਕੁਝ ਬੋਲਿਆ ਜਾ ਰਿਹਾ ਤੁਹਾਡੇ ਅੰਦਰ ਕੁਛ ਹੋਰ ਚੱਲਦਾ, ਸਰੋਤੇ ਦੇ ਤਾਲਮੇਲ ਨਹੀਂ ਬਹਿਦਾ, ਊਂਘਦੇ ਨੇ, ਉੱਠ ਕੇ ਜਾਂਦੇ ਨੇ। ਜਦ ਬਾਹਰ ਟੀ ਵੀ ਦੇ ਉੱਤੇ ਹੋਰ ਬਹੁਤ ਕੁਛ ਆਉਂਦਾ ਚੰਗਾ ਲੱਗਦਾ, ਕਿਉਂਕਿ ਤੁਹਾਡੇ ਅੰਦਰ ਵੀ ਉਹੀ ਚੱਲ ਰਿਹਾ, ਮੈਚ ਕਰ ਜਾਂਦਾ ਤੁਹਾਡੇ ਜਿਹੜਾ ਤੁਹਾਡੇ ਅੰਦਰ ਚੱਲਦਾ, ਜਦੋਂ ਬਾਹਰੋਂ ਤੁਹਾਨੂੰ ਉਹ ਮਿਲਦਾ, ਤੁਹਾਡਾ ਮੈਚਿੰਗ ਹੋ ਗਈ ਤਾਂ ਤੁਹਾਨੂੰ ਵਧੀਆ ਲੱਗਦਾ, ਥੱਕਦੇ ਨਹੀਂ, ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ। ਗੁਰਦੁਆਰਾ ਸਾਹਿਬ ਜਾ ਕੇ ਜਦੋਂ ਅਸੀਂ ਇਹ ਪੱਖ ਪੇਸ਼ ਕਰਦੇ ਹਾਂ, ਸਾਡੇ ਅੰਦਰ ਕਪਟ ਚੱਲਦਾ, ਸਾਡੇ ਅੰਦਰ ਬੇਈਮਾਨੀ ਦੀਆਂ ਗੱਲਾਂ ਚੱਲਦੀਆਂ ਨੇ, ਸਾਡੇ ਅੰਦਰ ਈਗੋ ਚੱਲਦੀ ਆ, ਹਉਮੈ ਚੱਲਦੀ ਆ, ਇਹ ਬੰਦੇ ਨੂੰ ਇਹ ਕਿਉਂ ਸਰੋਪਾ ਦੇਤਾ, ਮੈਨੂੰ ਕਿਉਂ ਨਹੀਂ ਦਿੱਤਾ, ਉਹ ਅਸੀਂ ਇਹ ਭੁੱਲ ਗਏ। ਇਹੀ ਤਾਂ ਈਰਖਾ ਨਾ, ਤਪੇ ਦੀ ਈਰਖਾ ਕੀ ਆ, ਅਸੀਂ ਕਿਸੇ ਤੋਂ ਕੀ ਲੈਣਾ, ਕਿਸੇ ਤੋਂ ਕੁਛ ਨਹੀਂ ਨਾ ਲੈਣਾ। ਤਪਾ ਆਪਣੀ ਗੱਲ ਦੱਸਣ ਦੀ ਥਾਂ 'ਤੇ ਗੁਰੂ ਦੀ ਨਿੰਦਿਆ ਕਰਦਾ ਅਤੇ ਗੁਰੂ ਨੂੰ ਕੱਢਣ ਵਾਸਤੇ ਕਹਿੰਦਾ। ਗੁਰੂ ਅਮਰਦਾਸ ਮਹਾਰਾਜ ਇੰਜ ਕਹਿ ਰਹੀਏ ਵੀ ਬਰਸਾਤ ਨੂੰ ਬਹਾਨਾ ਬਣਾ ਕੇ ਨਗਰ 'ਚ ਤੋਰਿਆ ਜੀ। ਅਸੀਂ ਜ਼ਰੂਰ ਤੁਹਾਡੇ ਕੋਲ ਹੋਰ ਵੀ ਗੱਲਾਂ ਜਾਣਾਂਗੇ, ਦਰਸ਼ਕੋ ਸਮਾਂ ਹੋ ਗਿਆ ਕਿ ਛੋਟੇ ਜਿਹੇ ਬ੍ਰੇਕ ਦਾ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਹੁਣ ਤੁਸੀਂ ਅਕਾਲ ਚੈਨਲ ਨੂੰ ਕਿਸੇ ਵੀ ਸਮੇਂ ਕਿਸੇ ਵੀ ਥਾਂ ਤੇ ਦੇਖ ਸਕਦੇ ਹੋ, ਉਹ ਵੀ ਅਕਾਲ ਚੈਨਲ ਦੀ ਐਪ ਦੇ ਜ਼ਰੀਏ, ਜਿਸ ਦੇ ਵਿੱਚ ਲਾਈਵ ਟੀਵੀ ਪ੍ਰੋਗਰਾਮ, ਵੀਡੀਓਜ਼, ਕੈਚਅਪ ਟੀਵੀ, ਅਕਾਲ ਰੇਡੀਓ ਅਤੇ ਨੋਟਿਸ ਦੇ ਵਿੱਚ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਮੌਜੂਦ ਹੈ। ਤੁਸੀਂ ਇਸ ਐਪ ਦੇ ਜ਼ਰੀਏ ਗੁਰਬਾਣੀ ਸੰਥਿਆ ਦਾ ਵੀ ਆਨੰਦ ਮਾਣ ਸਕਦੇ ਹੋ। ਅਕਾਲ ਚੈਨਲ ਦੀ ਐਪ ਨੂੰ ਹੁਣੇ ਡਾਊਨਲੋਡ ਕਰੋ ਗੂਗਲ ਪਲੇ ਸਟੋਰ ਅਤੇ ਐਪ ਸਟੋਰ ਦੇ ਵਿੱਚੋਂ। ਵਰਲਡ ਨੰਬਰ 1 ਸਿੱਖ ਮੀਡੀਆ ਚੈਨਲ ਅਕਾਲ ਚੈਨਲ। ਬ੍ਰੇਕ ਤੋਂ ਬਾਅਦ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦਾ ਵਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਗੁਰ ਕੀ ਬਾਤ ਵਿੱਚ। ਯਾਨੀ ਕਿ ਤੁਸੀਂ ਗੱਲ ਕਰਦੇ ਸੀ ਕਿ ਬਰਸਾਤ ਨੂੰ ਇੱਕ ਬਹਾਨਾ ਬਣਾ ਕੇ ਅਤੇ ਗੁਰੂ ਅੰਗਦ ਦੇਵ ਜੀ ਨੂੰ ਨਗਰ ਦੇ ਵਿੱਚੋਂ ਕੱਢ ਦਿੱਤਾ, ਅਤੇ ਉਸ ਵਕਤ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਕੀ ਰੋਲ ਰਿਹਾ? ਗੁਰੂ ਅਮਰਦਾਸ ਮਹਾਰਾਜ ਆ ਕੇ ਫਿਰ ਜਦੋਂ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗਦਾ, ਉਹ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਅਸਲ 'ਚ ਇਹਨਾਂ ਲੋਕਾਂ ਨੂੰ ਅਸਲੀਅਤ ਦਾ ਨਹੀਂ ਪਤਾ, ਆਪਣੇ ਨਿੱਜ ਸਵਾਰਥ ਕਰਕੇ ਕਰੀ ਜਾ ਰਹੇ, ਵੀ ਇਹ ਇੰਨੇ ਸਵਾਰਥੀ ਹੋ ਗਏ ਵੀ ਆਪਣੇ ਸਵਾਰਥ ਵਾਸਤੇ ਏਡੀ ਵੱਡੀ ਪੈਗੰਬਰੀ ਰੂਹ, ਰੱਬੀ ਰੂਹ ਨੂੰ ਪਿੰਡ 'ਚੋਂ ਭੇਜਤਾ। ਪਿੰਡ ਵਾਲਿਆਂ ਨੇ ਤਾਂ ਬਹੁਤ ਮਾੜਾ ਕੰਮ ਕਰ ਲਿਆ। ਚੰਗਾ ਬੰਦਾ ਜਿੱਥੇ ਵੀ ਆ ਖੁਸ਼ਬੂ ਹੀ ਬਣਦਾ ਜੀ, ਗਿਆਨ ਬਣਦਾ, ਗਿਆਨ ਨਾਲ ਮਨੁੱਖ ਨੂੰ ਚਾਨਣ ਮਿਲਦਾ, ਚਾਨਣ ਨਾਲ ਮਨੁੱਖ ਨੂੰ ਜ਼ਿੰਦਗੀ ਦੀ ਜਾਂਚ ਮਿਲਦੀ ਆ, ਚੰਗੇ ਮਾੜੇ ਦੀ ਪਰਖ ਦਾ ਪਤਾ ਲੱਗਦਾ। ਅਤੇ ਉਹ ਕਹਿੰਦੇ ਵੀ ਇਹ ਤਾਂ ਬਾਤ ਹੀ ਕੁਛ ਨਹੀਂ ਜਿਹੜੀ ਤੁਸੀਂ ਕੀਤੀ ਆ ਨਾ, ਇਹ ਤਪੇ ਦੇ ਵੱਸ ਦੀ ਗੱਲ ਨਹੀਂ, ਇਹ ਉਸ ਰੱਬ ਦੇ ਵੱਸ ਦੀ ਗੱਲ ਆ, ਤੁਸੀਂ ਮਾੜੀ ਗੱਲ ਬਹੁਤ ਕੀਤੀ ਆ, ਹੁਣ ਪਵਾਓ ਮੀਂਹ। ਉਹ ਤੋਂ ਮੀਂਹ ਜੇ ਤੁਸੀਂ ਤਪਾ ਦਾਵਾ ਕਰਦਾ, ਹੁਣ ਮੀਂਹ ਕਿੱਥੋਂ ਪਵਾਵੇ ਤਪਾ, ਫਿਰ ਤਪੇ ਨਾਲ ਜੋ ਕੁਝ ਹੁੰਦਾ ਉਹ ਗੁਰਬਾਣੀ ਦੀ ਗੱਲ ਆ ਵੀ ਜਿਹੜੀ ਤੂੰ ਹੰਕਾਰ ਕਰੇਗਾ ਤੇ ਇਹ ਤੇਰਾ ਅੰਤ ਫਿਰ ਇਹੀ ਹੋਣਾ ਜੀ। ਤਪੇ ਦੇ ਹੰਕਾਰ ਦੇ ਜਿਹੜੇ ਟੁੱਟਣ ਦੀ ਕਹਾਣੀ ਆ ਨਾ, ਉਸ ਨੂੰ ਜਦੋਂ ਅਖੀਰ ਇੱਥੇ ਤੱਕ ਨੌਬਤ ਆਉਂਦੀ ਆ ਵੀ ਇਹਨੂੰ ਜਿਹੜੇ ਖੇਤ 'ਚ ਲੈ ਜਾਓਗੇ ਉੱਥੇ ਮੀਂਹ ਪੈ ਜੀ। ਅਸਲ ਵਿੱਚ ਉਹ ਕੀ ਆ, ਉਹ ਗੁਰੂ ਦੀ ਮਿਲੀ ਹੋਈ ਜਿਹੜੀ ਬਖਸ਼ਿਸ਼ ਆ ਜੀ, ਸਹਿਜ ਮਤੇ ਆਖਿਆ ਹੋਇਆ ਬਚਨ ਆ ਜਿਹੜਾ, ਈਰਖਾ ਬਸ ਨਹੀਂ। ਤਪਾ ਜਿਹੜੀ ਗੱਲ ਕਰਦਾ ਉਹ ਈਰਖਾ ਦੇ ਬਸ ਕਰਦਾ ਜੀ। ਗੁਰੂ ਅਮਰਦਾਸ ਮਹਾਰਾਜ ਜਿਹੜਾ ਬਚਨ ਕਰਦੇ ਨੇ ਉਹ ਸਹਿਜ ਬਸ ਕਰਦੇ ਨੇ ਜੀ, ਵੀ ਭੋਲਿਓ ਜਿਹੜੀ ਤੁਸੀਂ ਸਮਝਦੇ ਹੋ ਗੱਲ ਇਹ ਨਹੀਂ ਗੀ ਜੀ, ਇਹ ਉਸ ਕਰਤੇ ਦੇ ਹੱਕ ਵਿੱਚ ਆ, ਕਰਤੇ ਦੇ ਬਸ ਵਿੱਚ ਆ, ਉਹ ਕਰਤਾ ਜੋ ਕਰ। ਪਰ ਜੇ ਆਪਾਂ ਇਸ ਘਟਨਾ ਨੂੰ ਵੀ ਪੇਸ਼ ਕਰੀਏ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਹੁਣ ਮੀਂਹ ਤਾਂ ਪਵੇਗਾ ਜਿਸ ਖਾਤੇ ਦੇ ਵਿੱਚ ਇਹਨੂੰ ਲੈ ਜਾਓਗੇ ਕੁੱਟਦੇ ਹੋਏ, ਤੇ ਬਰਸਾਤ ਪਵੇਗੀ, ਇਹ ਵੀ ਕਿਤੇ ਕਰਾਮਾਤ ਨਾਲ ਜੁੜਦੀ ਦਿਸਦੀ ਹੈ। ਕਰਾਮਾਤ ਜਦੋਂ ਤੁਸੀਂ ਫਿਰ ਗੁਰੂ ਅੰਗਦ ਦੇ ਮਹਾਰਾਜ, ਕਿਉਂਕਿ ਹਾਲੇ ਵੀ ਉਹ ਸਿੱਖ ਨੇ ਨਾ ਜੀ, ਜਦੋਂ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇ ਮਹਾਰਾਜ ਇਸ ਘਟਨਾ ਨੂੰ ਆਪਾਂ ਇਸ ਢੰਗ ਦੇ ਵਿੱਚ ਪੇਸ਼ ਕਰੀਏ ਕਿ ਜਦੋਂ ਬਰਸਾਤ ਨਾ ਹੋਈ, ਅੱਕੇ ਹੋਏ ਲੋਕਾਂ ਨੇ ਉਸਦਾ ਘਟਾਪਾ ਚਾੜਿਆ ਜੀ, ਇਹ ਗੱਲ ਤਾਂ ਮੰਨਣ ਦੇ ਵਿੱਚ ਆ ਜਾਂਦੀ ਹੈ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਪ੍ਰੇਰਨਾ ਦਿੱਤੀ ਵੀ ਭਾਈ ਕੀ ਕਰਦੇ ਪਏ ਹੋ, ਸਵਾਰਥ ਵਸ ਹੋ ਕੇ ਤੁਸੀਂ ਗੁਰੂ ਨੂੰ ਵੀ ਧੱਕਾ ਦੇ ਦਿੱਤਾ, ਤੇ ਲੋਕਾਂ ਨੂੰ ਸਮਝ ਪਈ ਹੋਵੇ ਤੇ ਲੋਕਾਂ ਨੇ ਉਹਦਾ ਘਟਾਪਾ ਕੀਤਾ ਹੋਵੇ, ਇਹ ਤੇ ਗੱਲ ਕਿਤੇ ਨਾ ਕਿਤੇ ਸਾਡੇ ਬੱਚੇ ਵੀ ਸਮਝ ਜਾਣਗੇ, ਅਸੀਂ ਵੀ ਸਮਝ ਜਾਵਾਂਗੇ। ਪਰ ਜੇ ਉਸੇ ਗੱਲ ਨੂੰ ਜੋ ਕਰਾਮਾਤ ਨਾਲ ਜੋੜ ਦਈਏ, ਉਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਕਿਤੇ ਦਾਵਾ ਨਹੀਂ ਨਾ ਕੀਤਾ,
ਜੀ ਨਾਲੇ ਕਰਾਮਾਤ ਉਹਨਾਂ ਲੋਕਾਂ ਨੂੰ ਇਤਿਹਾਸ ਦੇ ਵਿੱਚ ਪਾਉਣੀ ਪੈਂਦੀ ਹੈ ਜਿਨ੍ਹਾਂ ਦਾ ਇਤਿਹਾਸ ਮਜ਼ਬੂਤ ਨਾ ਹੋਵੇ, ਉਹ ਲੋਕ ਜਿਹਨਾਂ ਨੂੰ ਜਿਹਨਾਂ ਦਾ ਆਪਣਾ ਇਤਿਹਾਸ ਬੜਾ ਮਜ਼ਬੂਤ ਹੋਵੇ ਉਹ ਕਰਾਮਾਤ ਦਾ ਸਹਾਰਾ ਨਹੀਂ ਲੈਂਦੇ। ਜਦੋਂ ਪਿੰਡ ਵਾਲਿਆਂ ਨੂੰ ਇਹ ਅਹਿਸਾਸ ਹੋ ਗਿਆ ਨਾ ਵੀ ਇਹਨੇ ਸਾਨੂੰ ਗੁਰੂ ਸਾਹਿਬ ਨੂੰ ਕੱਢਣ ਵਾਸਤੇ ਕਿਹਾ, ਉਹ ਤਾਂ ਗਲਤੀ ਕਰ ਲਈ। ਹਾਂਜੀ ਆਪਣੀ ਗਲਤੀ ਦਾ, ਜਦੋਂ ਬੰਦੇ ਨੂੰ ਗਲਤੀ ਦਾ ਅਹਿਸਾਸ ਹੁੰਦਾ ਉਹ ਜਾਗਰਤ ਹੁੰਦਾ। ਮੀਂਹ ਦਾ ਪੈ ਜਾਣਾ ਇੱਕ ਸੁਭਾਵਿਕ ਪ੍ਰਕਿਰਿਆ, ਕਦੇ ਵੀ ਪੈ ਸਕਦਾ, ਕਦੇ ਵੀ ਪੈ ਸਕਦਾ, ਠੀਕ ਹੈ। ਉਸ ਨੂੰ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਨਾਲ ਜੋੜ ਲੈਣਾ ਜੀ, ਪਿੰਡ ਵਾਸੀਆਂ ਵਿੱਚ ਮੈਸੇਜ ਗਿਆ ਇਤਿਹਾਸ ਮੁਤਾਬਕ ਜੀ ਜੀ, ਲੇਕਿਨ ਗੁਰੂ ਅੰਗਦ ਦੇਵ ਮਹਾਰਾਜ ਕੀ ਕਹਿੰਦੇ ਨੇ ਜੀ, ਉਹ ਫਿਰ ਆਪਣੀ ਆਪ ਸਪਸ਼ਟ ਹੋ ਜਾਂਦਾ ਵੀ ਇਹ ਕਰਮ ਜਿਹੜਾ ਉਹ ਆਪਣੇ ਆਪ ਉਹ ਨਹੀਂ ਵੀ ਇਹ ਰਸਤਾ ਨਹੀਂ ਆਪਣਾ, ਇਹ ਗੁਰੂ ਨਾਨਕ ਦਾ ਰਸਤਾ ਨਹੀਂ, ਜਿਸ ਰਸਤੇ 'ਤੇ ਉਹੀ ਤਾਂ ਗੱਲਾਂ ਨੇ ਜਿਹੜੀਆਂ ਮਨੁੱਖ ਨੂੰ ਮੁੜ ਕੇ ਕਈ ਵਾਰੀ ਜਦੋਂ ਅਸੀਂ ਅੱਗੇ ਨੂੰ ਤੁਰਦੇ ਹਾਂ ਗੱਲਾਂ ਸਾਨੂੰ ਉਹਦੇ ਵਿੱਚੋਂ ਸਪਸ਼ਟ ਹੋ ਜਾਂਦੀਆਂ। ਕਹਿਣ ਤੋਂ ਭਾਵ ਮੀਂਹ ਦਾ ਸੁਭਾਵਕ ਪੈ ਜਾਣਾ, ਨਗਰ ਦੇ ਲੋਕਾਂ ਨੇ ਇਹ ਗੱਲ ਕਿਹਾ ਵੀ ਸ਼ਾਇਦ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਰਕੇ, ਪਰ ਮੇਰੇ ਮਾਲਕ ਨੇ ਅੱਗੇ ਜਵਾਬ ਦਿੱਤਾ ਵੀ ਆਪਾਂ ਕੁਦਰਤ ਦੇ ਕਾਰਜ ਦੇ ਵਿੱਚ ਵਿਘਨ ਜੋ ਕਰ ਰਿਹਾ ਉਹ ਹੁਕਮ ਅਰਜਾਈ ਚੱਲਣਾ ਜੀ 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 ਉਹ ਇਹ ਗੱਲ ਨੂੰ ਅਸੀਂ ਗੁਰੂ ਅੰਗਦ ਦੇਵ ਮਹਾਰਾਜ ਦੇ ਜੀਵਨ 'ਚੋਂ ਕਹਿੰਦੇ ਠੀਕ ਆ ਤੁਸੀਂ ਸੁਖੀ ਰਹਿਣੇ ਚਾਹੀਦੇ ਹੋ ਜੀ, ਹੈ ਨਾ। ਇਹ ਗਿਆਨ ਦੀ ਗੱਲ ਜਿਹੜੀ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਨੇ ਉਹਨਾਂ ਵਿੱਚੋਂ ਇਹ ਗੱਲਾਂ ਸਾਨੂੰ, ਜਦੋਂ ਅਸੀਂ ਬਰੀਕੀ ਨਾਲ ਵੇਖਾਂਗੇ, ਜਦੋਂ ਅਸੀਂ ਬਾਹਰੀ ਤੌਰ 'ਤੇ ਵੇਖਾਂਗੇ ਵੀ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਰਜ਼ਾ ਅਤੇ ਕੁਦਰਤ ਦੇ ਨਾਲ ਮਿਲ ਕੇ ਚੱਲਣ ਦਾ, ਉਸ ਗੱਲ ਨੂੰ ਸਮਝਣਾ। ਅਕਸਰ ਇਹ ਤਾਂ ਹੁੰਦੇ ਹੀ ਨਹੀਂ ਵੀ ਕਦੇ ਮੀਂਹ ਪਵੇ ਨਾ, ਮੀਂਹ ਤਾਂ ਕਦੇ ਪੈਣਾ ਹੀ ਆ ਨਾ, ਇੰਤਜ਼ਾਰ ਕਰਨ ਤੋਂ ਬਾਅਦ ਅਕਸਰ ਉਹ ਸਮਾਂ ਤਾਂ ਆਉਂਦਾ ਹੀ ਆ ਨਾ ਜੀ ਜੀ ਜੀ, ਲੇਕਿਨ ਉਹਨੂੰ ਕਰਾਮਾਤ ਨਾਲ ਨਹੀਂ ਜੋੜਿਆ ਜਾ ਸਕਦਾ ਜੀ। ਹਾਂ, ਲੋਕਾਂ ਦਾ ਸ਼ਿਕਵਾ ਜਿਹੜਾ ਉਹਨੂੰ ਵੀ ਇਹਨੇ ਸਾਨੂੰ ਗੁੰਮਰਾਹ ਕੀਤਾ, ਉਹਨੂੰ ਘੜੀਸਣਾ, ਉਹ ਲੋਕਾਂ ਦੇ ਪ੍ਰੋਟੈਸਟ ਵਿੱਚੋਂ ਨਿਕਲੇਗੀ। ਜੇ ਹੁਣ ਕੋਈ ਵੀ ਅੱਜ ਵੀ ਜੇ ਕੋਈ ਬੰਦਾ ਕਿਸੇ ਨੂੰ ਗੁੰਮਰਾਹ ਕਰਦਾ ਤਾਂ ਗੁੱਸਾ ਤਾਂ ਲੋਕਾਂ 'ਚ ਹੁੰਦਾ ਹੀ। ਜੀ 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 ਜੀ। ਸੋ ਦੇਸ਼ ਵਿਦੇਸ਼ ਦੇ ਦਰਸ਼ਕੋ, ਜਦੋਂ ਗੁਰਬਾਣੀ ਨੂੰ ਪੜ੍ਹਦੇ ਆ ਤਾਂ ਗੱਲ ਚੱਲਦੀ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਸਿੱਖਾਂ ਹੁਕਮ ਦੇ ਵਿੱਚ ਰਹਿਣਾ। ਅਤੇ ਪਾਤਸ਼ਾਹ ਜੀ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਨਾਨਕ ਹੁਕਮ ਹੈ ਜੇ ਬੁੱਝੈ, ਜਦੋਂ ਕੋਈ ਹੁਕਮ ਦੀ ਖੇਡ ਨੂੰ ਬੁੱਝ ਲੈਂਦਾ ਤਾਂ ਹਉ ਮੈਂ ਕਹਿ ਨਾ ਕੋਈ, ਪਰ ਹਉਮੈ ਦੀਆਂ ਗੱਲਾਂ ਨਹੀਂ ਕਰਦਾ। ਉਹ ਕਹਿੰਦਾ ਨਹੀਂ, ਇਹ ਤਾਂ ਹੁਕਮ ਦੇ ਵਿੱਚ ਹੋਇਆ। ਪਰ ਇਹ ਕਦੋਂ ਹੁੰਦਾ? ਜਦੋਂ ਕੋਈ ਹੁਕਮ ਨੂੰ ਬੁੱਝ ਲੈਂਦਾ, ਹੁਕਮ ਨੂੰ ਸਮਝ ਲੈਂਦਾ, ਜੇ ਇੰਝ ਕਹਿ ਲਓ ਵੀ ਹੁਕਮ ਦੀ ਖੇਡ ਉਹਦੇ ਪੱਲੇ ਪੈ ਜਾਂਦੀ ਹੈ, ਪਰ ਹਉਮੈ ਦੀਆਂ ਗੱਲਾਂ ਨਹੀਂ ਕਰਦਾ। ਉਹ ਕਹਿੰਦਾ ਨਹੀਂ, ਇਹ ਕੰਮ ਮੈਂ ਥੋੜ੍ਹਾ ਕੀਤਾ, ਇਹ ਤਾਂ ਹੁਕਮ ਦੇ ਵਿੱਚ ਹੋਇਆ। ਸਾਡੇ ਗੁਰੂਆਂ ਨੇ ਸਾਨੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਸਿਖਾਇਆ, ਪਰ ਅੱਜ ਵੀ ਸਾਡੇ ਵਿੱਚ ਐਸੇ ਬੜੇ ਲੋਕ ਨੇ ਜਿਹੜੇ ਇਸ ਇਤਿਹਾਸ ਨੂੰ ਪੜ੍ਹਨ ਤੋਂ ਬਾਅਦ ਵੀ ਇਹ ਵਿਸ਼ਵਾਸ ਕਰਦੇ ਨੇ ਕਿ ਫਲਾਣੇ ਬਾਬੇ ਨੇ ਸਾਨੂੰ ਬੱਬਰੀਆਂ ਦਿੱਤੀਆਂ ਸੀ, ਖੇਤਾਂ ਦੇ ਵਿੱਚ ਦੱਬ ਦਿੱਤੀਆਂ ਨੇ, ਅਤੇ ਸਾਡਾ ਖੇਤ ਜਿਹੜਾ ਉਸ ਬਾਬੇ ਨੇ ਗੜੇ ਬੰਨ ਦਿੱਤੇ। ਕਦੀ ਐਸਾ ਵੀ ਹੋਇਆ ਕਿ ਮੈਂ ਆਪਣੇ ਖੇਤ ਦੇ ਵਿੱਚ ਕੋਈ ਚੀਜ਼ ਦੱਬ ਦਿੰਦਾ ਨਾ, ਆਸੇ ਪਾਸੇ ਗੜੇ ਪੈ ਰਹੇ ਨੇ ਅਤੇ ਮੇਰੇ ਖੇਤ ਦੇ ਵਿੱਚ ਉਹ ਗੜੇ ਨਹੀਂ ਪੈਂਦੇ? ਹਾਂ, ਐਸਾ ਇੰਝ ਹੋ ਸਕਦਾ ਜਿਵੇਂ ਲੋਕ ਕਹਿੰਦੇ ਵੀ ਸਾਉਣ ਦਾ ਮੀਂਹ ਵੱਟ ਨਾਲ ਵੱਟ ਛੱਡ ਜਾਂਦਾ, ਉਹ ਕੁਦਰਤੀ ਕਿਰਿਆ ਦੇ ਵਿੱਚ ਹੈ, ਉਹ ਤਾਂ ਸਮਝ ਦੇ ਵਿੱਚ ਆਵੇਗਾ। ਪਰ ਸਪੈਸ਼ਲ ਇਹ ਕਹਿ ਦੇਣਾ ਕਿ ਨਹੀਂ, ਇਹ ਬਰਸਾਤ ਮੇਰੇ ਖੇਤਾਂ ਵਿੱਚ ਨਹੀਂ ਪਏਗੀ ਕਿਉਂਕਿ ਬਾਬੇ ਦੀਆਂ ਬੱਬਰੀਆਂ ਦੱਬੀ ਜਾਂਦਾ। ਖਿਮਾ ਕਰ ਦਿਆ ਜੇ, ਸਾਨੂੰ ਹੁਕਮ ਨੂੰ ਸਮਝਣਾ ਪੈਣਾ, ਉਸ ਹੁਕਮ ਦੀ ਖੇਡ ਨੂੰ ਆਪਣੇ ਜੀਵਨ ਦੇ ਵਿੱਚ ਲਿਆਉਣਾ ਪੈਣਾ, ਅਤੇ ਸਾਨੂੰ ਪਤਾ ਲੱਗ ਜਾਵੇਗਾ ਵੀ ਸਭੋ ਕੁਝ ਉਸ ਪਰਮਾਤਮਾ ਦੀ ਰਜ਼ਾ ਹੁਕਮ ਵਿੱਚ ਹੋ ਰਿਹਾ ਅਤੇ ਅਸੀਂ ਉਹਦੇ ਹੁਕਮ ਨੂੰ ਮੰਨਣਾ ਅਤੇ ਉਹਦੀ ਰਜ਼ਾ ਦੇ ਵਿੱਚ ਰਹਿਣਾ। ਮੁਖੂ ਸਾਹਿਬ, ਬਿਲਕੁਲ ਸਹੀ ਗੱਲ। ਇਸ ਗੱਲ ਨੂੰ ਆਪਾਂ ਆਪਣੇ ਜੀਵਨ ਵਿੱਚ ਅਸੀਂ ਗੁਰੂ ਸਾਹਿਬ ਦੇ ਜੀਵਨ ਤੋਂ ਵੇਖਣਾ, ਜਦੋਂ ਅਸੀਂ ਪੂਰੀ ਫਿਲੋਸਫੀ ਨੂੰ ਪੜ੍ਹਾਂਗੇ ਨਾ, ਇਹ ਗੱਲ ਬਿਲਕੁਲ ਸਪਸ਼ਟ ਹੋ ਜੂਗੀ ਕਿ ਮਨੁੱਖ ਦੇ ਬਸ ਵਿੱਚ ਕੁਝ ਨਹੀਂ ਜੀ। ਮਨੁੱਖ ਕਈ ਵਾਰੀ ਅੱਜ ਵੀ ਬੜੇ ਬੜੇ ਦਾਅਵੇ ਕਰਦੇ ਨੇ ਕਿ ਮਨੁੱਖ ਦੇ ਬਸ ਵਿੱਚ ਇਹ ਹੈ ਵੀ ਉਹਨੇ ਕਿਹੜੀ ਮਾਂ ਦੀ ਕੁੱਖੋਂ ਜਨਮ ਲੈਣਾ, ਉਹਨੂੰ ਆਪਣੀ ਮਾਂ ਬਾਰੇ ਕੋਈ ਪਤਾ ਨਹੀਂ ਜੀ। ਕਰਤਾ ਕੀ ਆ? ਕਰਤਾ ਪੁਰਖ ਜਿਹਨੂੰ ਅਸੀਂ ਕਹਿੰਦੇ ਨਾ, ਉਹ ਕੀ ਕਰ ਰਿਹਾ ਜੀ? ਤੁਹਾਨੂੰ ਕੋਈ ਪਤਾ ਨਹੀਂ ਆਪਣੇ ਜੀਵਨ ਦਾ। ਹਾਂ, ਜੇ ਤੁਸੀਂ ਨੇਕ ਨੀਅਤ ਹੋ ਕੇ, ਜੋ ਤੁਹਾਡੇ ਹਿੱਸੇ ਦੀ ਗੱਲ ਆ, ਤਾਂ ਉਹ ਤੁਹਾਡੀ ਸੇਵਾ ਨੂੰ, ਤੁਹਾਡੀ ਭਾਵਨਾ ਨੂੰ, ਤੁਹਾਡੀ ਇਬਾਦਤ ਨੂੰ, ਉਸ ਨੂੰ ਫਲ ਲੱਗਣਾ ਹੀ ਲੱਗਣਾ। ਜਦੋਂ ਅਸੀਂ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਨੂੰ ਅੱਗੇ ਪੜ੍ਹਾਂਗੇ, ਇੱਥੇ ਆ ਕੇ ਗੁਰੂ ਅੰਗਦ ਦੇਵ ਮਹਾਰਾਜ ਦਾ ਉਹਨੂੰ ਵਰਜਣਾ ਜੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਨੂੰ ਪਤਾ ਵੀ ਇਹਨੇ ਮੁੜ ਕੇ ਗੁਰੂ ਨਾਨਕ ਦੀ ਗੱਦੀ 'ਤੇ ਸਵਾਇਮਾਨ ਹੋਣਾ ਜੀ। ਉਹ ਉੱਚਾ ਤਖਤ ਆ ਜੀ। ਜਦੋਂ ਅਸੀਂ ਉਸ ਨੂੰ ਸਮਝਦੇ ਹਾਂ ਨਾ, ਗੁਰੂ ਅੰਗਦ ਦੇਵ ਮਹਾਰਾਜ ਜਿਸ ਪਿਆਰ ਨਾਲ ਉਹਨਾਂ ਨੂੰ ਵਰਜਦੇ ਨੇ, ਇਹ ਅਸਲ ਵਿੱਚ ਇੱਕ ਦੁਨੀਆ ਵਾਸਤੇ ਇੱਕ ਲੈਸਨ ਆ, ਸਬਕ ਆ ਵੀ ਜੇ ਤੁਹਾਨੂੰ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਨੇ, ਤੁਸੀਂ ਇਹਨੂੰ ਕਿਸ ਤਰ੍ਹਾਂ ਵਰਤਦੇ ਹੋ ਜੀ? ਆਮ ਦੁਨੀਆਦਾਰੀ ਦੇ ਤੌਰ 'ਤੇ ਵੀ ਥੋੜ੍ਹੀ ਜਿਹੀ ਚੀਜ਼ ਲੈ ਕੇ ਹੰਕਾਰ ਦੇਣਾ ਬਹੁਤ ਜ਼ਿਆਦਾ, ਅਤੇ ਥੋੜ੍ਹੀ ਜਿਹੀ ਚੀਜ਼ ਨਾ ਮਿਲਣਾ ਰੋਣ ਲੱਗ ਜਾਣਾ, ਇਹ ਸਿੱਖ ਫਿਲੋਸਫੀ ਤੋਂ ਦੂਰ ਨੇ ਜੀ। ਜੂਝਣਾ, ਸੰਘਰਸ਼ ਕਰਨਾ ਅਤੇ ਚੰਗੇ ਕੰਮ ਕਰਨੇ, ਨੇਕ ਨੀਤੀ ਨਾਲ ਤੁਰਨਾ ਔਖੇ ਵਕਤ ਵਿੱਚ ਵੀ। ਹੁਣ ਸਿੱਖੀ ਦੇ ਵਿੱਚ ਐਪੀਸੋਡ ਵਿੱਚ ਆਪਣਾ ਵਕਤ ਥੋੜ੍ਹਾ ਰਹਿੰਦਾ ਹੋਊ, ਆਮ ਤੌਰ 'ਤੇ ਕਿਉਂਕਿ ਮੈਂ ਢਾਡੀਆਂ, ਢਾਡੀਆਂ ਨਾਲ ਇਕੱਲਾ ਵੀਰ ਰਸ ਜੋੜਤਾ ਜੀ, ਇਕੱਲਾ ਹੀ ਵੀਰ ਰਸ ਮਾਰ ਮਰਈ ਆ। ਲੇਕਿਨ ਸਿੱਖੀ ਦੇ ਜਿਹੜੇ ਗੁਣ ਨੇ, ਸੇਵਾ, ਨਿਮਰਤਾ, ਸਹਿਣਸ਼ੀਲਤਾ, ਇਬਾਦਤ,
ਲੋੜਵੰਦਾਂ ਦੀ ਮਦਦ, ਇਹ ਬੜੇ ਪੱਖ ਨੇ। ਹੁਣ ਜਿਹੜੀ ਸਹਿਣਸ਼ੀਲਤਾ, ਸਹਿਣਸ਼ੀਲਤਾ ਗੁਰੂ ਅੰਗਦ ਦੇ ਮਹਾਰਾਜ ਦੇ ਜੀਵਨ ਵਿੱਚੋਂ ਪੜ੍ਹੋ। ਕਿਆ ਬਾਤ ਹੈ! ਅੱਗੇ ਜਦੋਂ ਅਸੀਂ ਪੜ੍ਹਾਂਗੇ ਗੁਰੂ ਅੰਗਦ ਦੇ ਬੱਚਿਆਂ ਵਿੱਚੋਂ, ਬੇਟਿਆਂ ਵਿੱਚੋਂ, ਦਾਸੂ ਦਾਤੂ ਵਿੱਚੋਂ, ਤੇ ਗੁਰੂ ਅਮਰਦਾਸ ਮਹਾਰਾਜ ਦੀ ਵੀ ਸਹਿਣਸ਼ੀਲਤਾ ਉਹਦੇ ਚ। ਦੇਸ਼ ਵਿਦੇਸ਼ ਦੇ ਦਰਸ਼ਕੋ ਗਿਆਨੀ ਜੀ ਨੇ ਗੱਲ ਬੜੀ ਪਿਆਰੀ ਕੀਤੀ ਹੈ ਕਿ ਕਦੀ ਅੰਦਾਜ਼ਾ ਲਾਓ ਗੁਰੂ ਅੰਗਦ ਦੇ ਪਾਤਸ਼ਾਹ ਮਹਾਰਾਜ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਕਹਿੰਦੇ ਕਿ ਨਹੀਂ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ, ਸਹਿਣ ਸ਼ਕਤੀ ਹੋਣੀ ਚਾਹੀਦੀ ਹੈ। ਅਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਉਸ ਗੱਲ ਨੂੰ ਆਪਣੇ ਜੀਵਨ ਵਿੱਚ ਇੰਨਾ ਕੁ ਲੈ ਕੇ ਆ ਜਾਂਦੇ ਨੇ ਕਿ ਸਮਾਂ ਪਾਉਣ ਤੋਂ ਬਾਅਦ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਤਖ਼ਤ 'ਤੇ ਸੁਭਾਈਮਾਨ ਹੁੰਦੇ ਨੇ ਅਤੇ ਗੁਰੂ ਅੰਗਦ ਦੇ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਵੱਖੀ ਵਿੱਚ ਲੱਤ ਮਾਰਦੇ ਨੇ, ਅਤੇ ਖਿਆਲ ਕਰਿਆ ਜੇ ਉਦੋਂ ਉਹ ਗੁਰੂ ਅੰਗਦ ਦੇ ਪਾਤਸ਼ਾਹ ਮਹਾਰਾਜ ਜੀ ਵਾਲੀ ਸਹਿਣਸ਼ੀਲਤਾ ਜਗ ਜ਼ਾਹਰ ਹੋ ਜਾਂਦੀ ਹੈ ਕਿ ਇਹ ਉਸੇ ਗੁਰੂ ਨਾਨਕ ਦੀ ਜੋਤ ਹੈ। ਉਦੋਂ ਯੋਗੀਆਂ ਨੇ ਉਹ ਤਪਿਆ, ਹਾਂਜੀ ਤਪਾ, ਉਦੋਂ ਤਪੇ ਨੇ, ਨਗਰ ਦੇ ਲੋਕਾਂ ਨੂੰ ਚੁਕਾ ਕੇ ਕੱਢਿਆ, ਅਤੇ ਸਹਿਣਸ਼ੀਲਤਾ ਹੈ। ਅਤੇ ਉਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਵਾਰਸ ਬਣਦੇ ਹੈ, ਜਾਂ ਇੰਝ ਕਹਿ ਲਈਏ ਕਿ ਤੀਸਰੇ ਰੂਪ ਦੇ ਵਿੱਚ ਜਦੋਂ ਲੱਤ ਮਾਰਦੇ, ਤਾਂ ਉਹੀ ਸਹਿਣਸ਼ੀਲਤਾ ਦੁਬਾਰਾ ਦਿਖਾਈ ਜਾਂਦੀ ਹੈ। ਸੋ ਦਰਸ਼ਕੋ, ਅਗਲੇ ਹਫ਼ਤੇ ਵੀ ਗਿਆਨੀ ਤਰਲੋਚਨ ਸਿੰਘ ਜੀ ਭਵੱਦੀ ਮੇਰੇ ਨਾਲ ਹੋਣਗੇ, ਗੱਲ ਕਰਾਂਗੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਦੀ। ਤਦ ਤੱਕ ਲਈ ਆਪਣੇ ਸੇਵਕ ਹਰਪ੍ਰੀਤ ਸਿੰਘ ਮੱਖੂ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।